ਤੇ ਲਓ ਜੀ ਉਸ ਵਕਤ ਦੀ ਗੱਲ ਏ ਜਿਸ ਵੇਲੇ ਇੱਕ ਅਨਪੜ੍ਹ ਬੰਦਾ ਅਤੇ ਇੱਕ ਬਾਦਸ਼ਾਹ ਦੀ ਲੜਕੀ ਪੜ੍ਹੀ ਲਿਖੀ ਜਿਹੜੀ ਆਪਣੇ ਘਮੰਡ ਦੇ ਵਿੱਚ ਸੀ ਕਿ ਮੇਰਾ ਪੜ੍ਹਿਆ ਲਿਖਿਆ ਜਿਹੜਾ ਮੇਰੇ ਨਾਲ ਜਿਹੜਾ ਮੈਂ ਜਵਾਬ ਸਵਾਲ ਕਰੇਗਾ ਮੈਂ ਉਸ ਦੇ ਨਾਲ ਸ਼ਾਦੀ ਕਰਨੀ ਹੈ। ਤਾਂ ਲਓ ਜੀ ਉਹਨੇ ਸਵਾਲ ਕੀ ਰੱਖਿਆ ਜਿਹੜਾ ਮੈਨੂੰ 20 ਗਿਣ ਕੇ ਸੁਣਾਏ ਉਹ ਮੇਰੇ ਨਾਲ ਸ਼ਾਦੀ ਕਰੇਗਾ। ਤਾਂ ਲਓ ਜੀ ਬਾਦਸ਼ਾਹ ਦੀ ਹੁਕਮ ਦਿੱਤਾ ਕਿ ਮੇਰੇ ਵਾਸਤੇ ਨਕਾਰਾ ਲਾ ਦਿਓ, ਅਖਬਾਰਾਂ ਛਾਇਆ ਕਰ ਦਿਓ, ਜਿਹੜਾ ਮੈਨੂੰ 20 ਗਿਣ ਕੇ ਸੁਣਾਏ ਮੇਰੇ ਨਾਲ ਸ਼ਾਦੀ ਰਚਾਏ। ਅਖਬਾਰਾਂ ਛਾਇਆ ਹੋ ਗਈਆਂ, ਨਕਾਰਾ ਲੱਗ ਗਿਆ, ਜੇਲ੍ਹ ਬਣ ਗਈ ਅਤੇ ਲੜਕੀ ਨੇ ਸ਼ਰਤ ਰੱਖੀ ਜਿਹੜਾ 20 ਗਿਣ ਕੇ ਸੁਣਾਏ ਅਤੇ ਮੇਰੇ ਨਾਲ ਸ਼ਾਦੀ ਰਚਾਏ, ਜਾਂ ਨਾ ਗਿਣ ਕੇ ਸੁਣਾਏ ਸਿੱਧਾ ਜੇਲ੍ਹ ਨੂੰ ਜਾਏ। ਅਤੇ ਲਓ ਜੀ ਉਸ ਵਕਤ ਦੀ ਗੱਲ ਏ ਜਿਸ ਵੇਲੇ ਲੜਕੀ ਨੇ ਆਪਣੇ ਅਖਬਾਰਾਂ ਛਾਇਆ ਕਰ ਦਿੱਤੀਆਂ। ਇੱਕ ਸਕੂਲ ਦੇ ਵਿੱਚ 500 ਲੜਕਾ ਪੜ੍ਹਦਾ ਸੀ। ਜਦੋਂ ਇੱਕ ਲੜਕਾ ਸ਼ਰਾਰਤੀ ਨਿਕਲਿਆ ਵਾਰ ਪਾਣੀ ਪੀਣ ਦੇ ਬਹਾਨੇ, ਦੇਖਿਆ ਜਵਾਨ ਨੇ ਸਾਹਮਣੇ ਟੈਂਕੀ ਦੇ ਨਾਲ ਸਟਾਰ ਲੱਗਾ ਸੀ ਜਿਹਦੇ ਨਾਲ ਲਿਖਿਆ ਸੀ ਜਿਹੜਾ ਮੈਨੂੰ 20 ਗਿਣ ਕੇ ਸੁਣਾਇਆ ਬਾਦਸ਼ਾਹ ਦੀ ਲੜਕੀ ਨਾਲ ਸ਼ਾਦੀ ਰਚਾਏ। ਉਸ ਸਕੂਲ ਦੇ ਵਿੱਚ ਜਿੱਥੇ ਪੜ੍ਹਦਾ ਸੀ ਉੱਥੇ ਅਨਪੜ੍ਹ ਮਾਸਟਰ ਇੱਕ ਮੈਂ ਲੈ ਕੇ ਨਾ ਨੌਜਵਾਨ ਮੁੰਡਾ ਕੁਆਰਾ ਜਿਹੜਾ ਪੜ੍ਹਿਆ ਲਿਖਿਆ ਸੀ ਉਹ ਉੱਥੇ ਮਾਸਟਰ ਸੀ। ਉਹਨੇ ਆਖਿਆ ਸਾਡਾ ਮਾਸਟਰ ਵਿਦ ਸ਼ਾਦੀ, ਚਲੋ ਆ ਸਟਾਰ ਉਸ ਮਾਸਟਰ ਦੇ ਅੱਗੇ ਰੱਖਿਆ, ਉਹਨੇ ਟੁੱਟ ਜਾਣਾ ਸ਼ਾਦੀ ਕਰਨ ਵਾਸਤੇ, ਸਾਨੂੰ ਛੁੱਟੀਆਂ ਪੈ ਜਾਣੀਆਂ, ਦੱਬ ਕੇ ਬੈਠਦੇ ਬਾਂਟੇ ਖੇਡਾਂਗੇ। ਲਓ ਜੀ ਮੁੰਡੇ ਨੇ ਮਾਰਿਆ ਛੱਟਾ ਪਾਣੀ ਦਾ ਅਤੇ ਉਧਰੋਂ ਸਟਾਰ ਖੋਲ ਕੇ ਲੈ ਗਿਆ ਮਾਸਟਰ ਦੇ ਟੇਬਲ 'ਤੇ ਰੱਖਿਆ। ਮਾਸਟਰ ਜੀ ਪੜ੍ਹ ਕੇ ਸੁਣਾਓ ਕੀ ਲਿਖਿਆ। ਅਤੇ ਮਾਸਟਰ ਨੇ ਪੜ੍ਹਿਆ, ਪੁਰਲੀ ਸਦਰ ਪੜ੍ਹੀ, ਜਿਹੜਾ 20 ਗਿਣ ਕੇ ਸੁਣਾਏ ਬਾਦਸ਼ਾਹੀ ਲੜਕੀ ਨਾਲ ਸ਼ਾਦੀ ਰਜਾਏ, ਜਿਹੜਾ ਸੁਰਖੀ ਦੇ ਨਾਲ ਲਿਖਿਆ ਜਾਂ ਨਾਲ ਗਿਣ ਕੇ ਸੁਣਾਏ ਸਿੱਧਾ ਜੇਲ੍ਹ ਨੂੰ ਜਾਏ, ਮਾਸਟਰ ਨੇ ਨਹੀਂ ਪੜ੍ਹਿਆ। ਸਟਾਰ ਕਲੋਜ਼ ਕੀਤਾ, ਜੇਬ 'ਚ ਪਾਇਆ, ਕਰਨ ਲੱਗਾ ਜਾਓ ਮੁੰਡਿਓ ਤੁਹਾਨੂੰ ਛੁੱਟੀ। ਲਓ ਜੀ ਮੁੰਡੇ ਆਪਣੇ ਵਸਤੇ ਚੁੱਕ ਲਏ। ਇੱਕ ਮੁੰਡਾ ਕਹਿਣ ਲੱਗਾ ਯਾਰ ਛੁੱਟੀ ਕਾਹਦੀ ਹੋ ਗਈ ਇਹ। ਕਹਿਣ ਲੱਗੇ ਬਈ ਅੱਜ ਮਾਸਟਰ ਹੋਰ ਸ਼ਾਦੀ ਕਰਨ ਵਾਸਤੇ ਟੁਰ ਗਏ, ਸਾਨੂੰ 10-15 ਛੁੱਟੀਆਂ ਪੈ ਗਈਆਂ, ਦੱਬ ਕੇ ਬੈਠਦੇ ਬਾਂਟੇ ਖੇਡੋ, ਆਨੰਦ ਲਓ ਜਵਾਨੋ। ਅਤੇ ਲਓ ਜੀ ਉਸ ਵੇਲੇ ਉਹ ਜਿਹੜਾ ਲੜਕਾ ਸੀ ਉਹਨੇ ਦਿਲ 'ਚ ਵਿਚਾਰ ਕੀਤਾ, ਲੈ ਬਈ 20ਆਂ ਦਾ ਕੀ ਗਿਣਨਾ। ਉਹਨੇ 2-4 ਮੁੰਡੇ ਤਿਆਰ ਕੀਤੇ, ਅਗਲੇ ਚਲੋ ਯਾਰ ਅਸੀਂ ਗਿਣਾਂਗੇ 5, ਅਸੀਂ ਗਿਣਾਂਗੇ 20। ਅਤੇ ਲਓ ਜੀ ਉੱਧਰੋਂ ਛਾਲਾਂ ਮਾਰੀਆਂ ਮੁੰਡਿਆਂ, ਮਾਸਟਰ ਤੋਂ ਸ਼ਾਰਟਕੱਟ ਲੰਘੇ ਨੇ ਅੱਗੇ, 4 ਨੰਬਰ ਦੇ ਮਾਸਟਰ ਨੂੰ ਜਗ੍ਹਾ ਮਿਲੀ, 3 ਮੁੰਡੇ ਅੱਗੇ ਲੰਘ ਕੇ ਖੜ੍ਹੇ ਹੋ ਗਏ, 500 ਦੀ ਪਿੱਛੇ ਲਾਉਣ ਲੱਗ ਗਈ। ਨਕਾਰੇ ਨੂੰ ਵੱਜੀ ਚੋਟ, ਲੜਕੀ ਆ ਗਈ ਚਰੋਖੇ ਦੇ ਵਿੱਚ, ਦੇਖਿਆ ਜਵਾਨ 500 ਇਕੱਠਾ ਹੋ ਗਿਆ। ਲੜਕੀ ਕਹਿਣ ਲੱਗੀ ਯਾ ਮਾਲਕਾ ਮੈਂ ਇੱਕ ਨਾਲ ਸ਼ਾਦੀ ਕਰਨੀ ਹੈ, 500 ਮੁੰਡਾ ਆ ਗਿਆ। ਅੱਗੇ ਮੋਹਰਾ ਮੁੰਡਾ ਸੀ ਖੜ੍ਹਾ ਡੋਗਰਾ, ਕਹਿਣ ਲੱਗੀ ਉਹ ਮੁੰਡਿਆ ਕਿਸ ਤਰ੍ਹਾਂ ਆਇਆ। ਕਹਿਣ ਲੱਗਾ 20 ਗਿਣ ਵਾਸਤੇ ਸ਼ੁਰੂ ਕਰ। ਕਹਿਣ ਲੱਗਾ 1, 2, 3, 4, ਜੋ 4 ਨੰਬਰ ਦੇ ਆਉਣ ਖਲਿਆ, ਚਲੋ 4 ਨੰਬਰ ਕਮਰੇ 'ਚ। ਮੁੰਡਾ ਵੱਡਾ ਖੁਸ਼ ਹੋਇਆ, 4 ਨੰਬਰ ਕਮਰੇ 'ਚ ਭੇਦ ਗੱਡੀ ਹੋਣੀ ਹੈ। ਦੂਸਰੇ ਮੁੰਡੇ ਨੂੰ ਪੁੱਛਿਆ ਉਹ ਮੁੰਡਿਆ ਤੂੰ ਕਿਸ ਤਰ੍ਹਾਂ ਆਇਆ। ਆਖਲਾ ਮੈਂ 20 ਗਿਣ ਵਾਸਤੇ ਸ਼ੁਰੂ ਕਰ। ਕਹਿਣ ਲੱਗਾ 1, 2, 3, 4, ਜਾਓ 4 ਨੰਬਰ 'ਤੇ ਆਇਆ ਜਿੱਥੇ ਮੈਲਾ ਢੱਗਾ ਲਿੱਤਾ ਉੱਥੇ ਵੀ ਲੈ ਚਲੋ ਕਾਲਾ। ਲਓ ਜੀ ਤੀਸਰੇ ਨੂੰ ਪੁੱਛਿਆ ਬਈ ਤੂੰ ਕਿਸ ਤਰ੍ਹਾਂ ਆਇਆ। ਦਿਲ 'ਚ ਵਿਚਾਰ ਕਰਦਾ, ਦੋਵੇਂ ਬੇਕੂਫ ਹੋਏ ਦਾ, ਇੱਕ ਡੋਗਰੀ 'ਚ ਸੁਣਾ ਕਰਦਾ, ਦੂਸਰਾ ਸੁਣਾ ਕਰਦਾ ਹਿੰਦੀ 'ਚ, ਲੜਕੀ ਪੜ੍ਹੀ ਲਿਖੀ ਅੰਗਰੇਜ਼ੀ ਸੁਣਦੀ। ਉਹ ਲੜਕੇ ਕਿਸ ਤਰ੍ਹਾਂ ਆਇਆ। ਕਹਿਣ ਲੱਗਾ 20 ਗਿਣਨ ਵਾਸਤੇ ਸ਼ੁਰੂ ਕਰ ਦੇ। ਕਹਿਣ ਲੱਗਾ 1, 2, 3, 4, ਜਦੋਂ 4 ਨੰਬਰ 'ਤੇ ਆਇਆ ਲੜਕੀ ਕਹਿਣ ਲੱਗੀ ਉਹ ਮਾਸਟਰ ਜੀ ਤੁਸੀਂ ਕਿਸ ਤਰ੍ਹਾਂ ਆਇਓ। ਕਹਿਣ ਲੱਗਾ ਮੈਂ ਵੀ 20 ਗਿਣਨ ਵਾਸਤੇ। ਆਖਣ ਲੱਗੀ ਤੇ ਸੁਣੋ ਗਿਣ। ਮਾਸਟਰ ਸੋਚਾਂ 'ਚ ਪੈ ਗਿਆ, ਜਾ ਮਾਲਕਾ ਡੋਗਰੀ ਸੁਣਾ ਤੇ, ਹਿੰਦੀ ਸੁਣਾ ਤੇ, ਅੰਗਰੇਜ਼ੀ ਸੁਣਾ ਤੇ, ਇਹ ਲੜਕੀ ਪਤਾ ਨਹੀਂ ਉਲਟੀ ਸੁਣਦੀ ਹੈ। ਕਹਿਣ ਲੱਗੀ ਮਾਸਟਰ ਕਿਸ ਤਰ੍ਹਾਂ ਆਇਓ। ਕਹਿਣ ਲੱਗਾ 20 ਗਿਣ ਵਾਸਤੇ ਸ਼ੁਰੂ ਕਰ ਦੇ। ਕਹਿਣ ਲੱਗਾ 20, 19, 18, 17, 16। ਉਹਨੇ ਉਲਟਾ ਗਿਣਨਾ ਸ਼ੁਰੂ ਕੀਤੇ, ਉਹਨੇ ਸਿਪਾਹੀਆਂ ਨੂੰ ਆਰਡਰ ਦਿੱਤਾ ਜੇ ਮਾਸਟਰ ਦਾ ਇਹ ਹਾਲ ਹੈ 500 ਦਾ 500 ਪਕੜ ਕੇ ਜੇਲ੍ਹ 'ਚ ਬੰਦ ਕਰ ਦਿਓ। ਲਓ ਜੀ ਉਹ ਸ਼ਰਾਰਤੀ ਲੜਕਾ ਨਿਕਲ ਗਿਆ, 500 ਲੜਕਾ ਲੜਕੀ ਨੇ ਜੇਲ੍ਹ 'ਚ ਬੰਦ ਕਰ ਦਿੱਤਾ। ਲਓ ਜਵਾਨ ਨਸਦਾ ਨਸਦਾ ਕਿੱਥੇ ਚਲਾ ਗਿਆ? ਇੱਕ ਜੰਗਲ ਦੀ ਤਰਫ। ਅੱਗੇ ਇੱਕ ਮਾਝ ਦਾ ਪੁੱਤਰ, ਅਨਪੜ੍ਹ ਬੰਦਾ, ਸ਼ਾਹੀ ਅਨਪੜ੍ਹ, ਜਿਹੜਾ 1200 ਜਵਾਨ ਨੇ ਭਿੱਡ ਰੱਖੀ ਦੀ ਅਤੇ ਜੰਗਲ ਦੇ ਵਿੱਚ ਆਪਣਾ ਭਿੱਡਾਂ ਚਾਰਾ ਕਰਦਾ। ਪਰ ਜਵਾਨ ਸੌਖਾ ਬੜਾ ਸੀ ਘਰੋਂ, ਪਰ ਲੇਕਿਨ ਜਵਾਨ ਨੂੰ 4-5 ਰੋਗ ਲੱਗੇ ਸੀ। ਪਹਿਲਾ ਰੋਗ ਲੱਗਾ ਸੀ ਉਹਨੂੰ, ਪੈਰਾਂ ਨੂੰ ਬਿਆਈਆਂ ਫੜੀ ਦੀਆਂ ਕਿ ਸੱਪ ਦੇ ਕਣਾਹ ਫਸ ਜਾਂਦਾ ਸੀ ਵਿੱਚ, ਪਰਵਾਹ ਕੋਈ ਨਹੀਂ।
दूसरा नंबर ढिड बढ़ गए जां पाना रोग देना जां मझ दा हुंदा है। तीसरा नंबर गल दे विच गिल्लड़ सी 500 वाट दा जिस तरह बल्ब हुंदा है। चौथा नंबर एक अख तों काणा अखीं तों बाद बेचारा काणा सी। पंजवा नंबर सिर तों उमर खा गए दा गंजा हो गए दा सिर दे जिस तरह कोई किसे अपने आलू छिल के टकाए दा हुंदा ना इस तरह बेचारे दी कहना सिर दे उत्ते कहना वाटी बनी दी। ते लाओ जी उधरों जवान ने पुछया लड़के किस तरह जा करदा नसदा आखन लगा मेरे पिछे पुलिस लगी। क्यों आखन लगा कोई डाका मार के आखन लगा नहीं ते फिर कोई कहना कतल करके आखन लगा नहीं वो यार पुलिस क्यों लगी है उन्हों किसी फकीर ने दसिया जी एक की हुंदा है दो की हुंदा है। लाओ जी जवान ने पुछया कहन लगा भाई बादशाह लड़की ने शर्त रखी जरा भी गिन के सुनाए बादशाह लड़की नाल शादी रही। जवान ने फुट फुट जमीन ते छाल मारी उन्हें आखिया या मालिक अज मेरी किस्मत खुल गई है। लाओ जी अगे शामी आउंदा सी जवान ने 12 बजे एक भिड्डां दे अपने बेड़े वड़िया अगे मां बुढ़ी बेचारी कहना बैठी दी उन्हें आखिया अगे शामी आउंदा अज मर जाने दियां कितें पईआं नहीं जां भिड्डां किसे त्रोड़िया लक जां अज मर जाने नूं लड़िया सप्प ਤਾਂ ਸਵੇਰੇ ਆਇਆ ਜੀ। ਆਖ ਲਈ ਬੱਚਾ ਅੱਗੇ ਸ਼ਾਮ ਨੂੰ ਆਉਂਦਾ ਸੀ ਅੱਜ ਬੜੀ ਸਵੇਲੇ ਆ ਗਿਆ ਕੀ ਗੱਲ ਹੈ। ਆਖ ਲੰਘਾ ਮਾਂ ਬੜੀ ਖੁਸ਼ੀ ਦੀ ਗੱਲ ਹੈ। ਆਖ ਲੰਘੀ ਕਿਹੜੀ ਆਖ ਲੰਘਾ ਅੱਜ ਮੈਂ ਵਿਆਹ ਕਰਨ ਵਾਸਤੇ ਚਲੇ ਐਂ ਕਿੱਥੇ ਬਾਦਸ਼ਾਹ ਦੀ ਲੜਕੀ ਨੇ ਸ਼ਰਤ ਰੱਖੀ ਜਿਹੜਾ 20 ਗਿਣ ਕੇ ਸੁਣਾਏ ਬਾਦਸ਼ਾਹ ਦੀ ਲੜਕੀ ਨਾਲ ਸ਼ਾਦੀ ਚਾਏ ਮਾਂ ਨੇ ਪੱਲਾ ਪਾ ਲਿਆ। ਆਖਣ ਲੱਗਾ ਮਾਂ ਰੋ ਲੋਕਾਂ ਦੇ ਵਿਆਹ ਜੁੜਦੇ ਲੋਕ ਕਹਿੰਦਾ ਸ਼ਗਨ ਕਰਦੇ ਆਪਣੇ ਸੁਹਾਗ ਗਾਉਂਦੇ ਘੋੜੀਆਂ ਗਾਉਂਦੇ ਤੂੰ ਚੰਗੇ ਸ਼ਗਨ ਲੱਗੀ ਕਰਨ ਦੋ ਫੁਲਕੇ ਪਕਾ ਆਲੂ ਤੜਫਾ ਫਟਾਫਟ ਕੋਈ 20 ਗਿਣ ਗਿਆ ਤੇ ਮੈਂ ਫਿਰ ਕੁਆਰੇ ਰਹਿ ਜਾਣਾ ਹੀ। ਲਾਓ ਜੀ ਮਾਂ ਨੇ ਦੋ ਫੁਲਕੇ ਪਕਾਏ ਅਤੇ ਆਪਣੇ ਜਵਾਨ ਨੂੰ ਆਲੂ ਤੜਫਾ ਕੇ ਦਿੱਤੇ ਜੇ ਜਵਾਨ ਨੇ ਬੰਨ ਲਈਏ ਗੰਢ ਚਲਾ ਗਿਆ ਰੇਲਵੇ ਸਟੇਸ਼ਨ 'ਤੇ ਜਾ ਕੇ ਜਵਾਨ ਨੇ ਦੇਖਿਆ ਲਾਲ ਕਮੀਜ਼ ਵਾਲਾ ਕੁੱਲੀ ਆਵਾਜ਼ ਮਾਰੀ ਜਵਾਨ ਓ ਲਾਲ ਕਮੀਜ਼ ਵਾਲਿਆ ਇੱਧਰ ਆ ਹਾਂ ਜਰਾ ਦੇਖਿਆ ਮੋਢੇ ਡਾਂਗ ਪਾਏ ਦੀ ਕੁੱਲੀ ਡਰ ਗਿਆ ਉਹਨੇ ਆਖਿਆ ਲੈ ਬਈ ਬੰਦੇ ਬੜੇ ਬੜੇ ਆਏ ਨੇ ਪਰ ਇਹੋ ਜਿਹਾ ਬੰਦਾ ਨਹੀਂ ਕਹਿੰਦੇ ਦੇਖਿਆ ਡਾਂਗ ਪਾ ਕੇ ਕੋਈ ਨਹੀਂ ਸੀ ਆਇਆ ਡਰਦਾ ਡਰਦਾ ਕੋਲ ਆ ਗਿਆ ਕਹਿਣ ਲੱਗਾ ਉਹ ਭਾਈ ਕੀ ਗੱਲ ਆਖਣ ਲੱਗਾ ਯਾਰ ਇਹ ਗੱਲ ਦੱਸ ਵੀ ਟਿਕਟ ਕਿੱਥੋਂ ਮਿਲਦੀ ਆਖ ਲਓ ਸਾਹਮਣੇ ਬਾਬੂ ਬੈਠਾ ਸੀ ਬਾਰੀ ਦੇ ਵਿੱਚ ਚਲਾ ਗਿਆ ਬਾਬੂ ਦੇ ਕੋਲ ਮੋਢੇ ਤੂੰ ਡਾਂਗ ਲਾ ਕੇ ਜ਼ਮੀਨ 'ਤੇ ਕੱਸ ਕੇ ਮਾਰੀ ਆਖਣ ਲੱਗਾ ਬਾਬੂ ਫਟਾਫਟ ਕਰ ਬਾਬੂ ਨੂੰ ਤਰਾਹ ਲੱਗਾ ਉਹਨੇ ਆਖਿਆ ਜ਼ਮੀਨ 'ਤੇ ਕੱਸ ਕੇ ਮਾਰੀਏ ਡਾਂਗ ਜੇ ਮਾਰਦਾ ਮੇਰੇ ਢਿੱਡ 'ਤੇ ਮੇਰੀਆਂ ਆਂਦਰਾਂ ਸਾਰੀਆਂ ਬਾਹਰ ਲੈ ਗਿਆ ਸੀ ਡਰਦਿਆਂ ਮਾਰਿਆਂ ਬਾਬੂ ਨੇ ਆਪਣੇ ਟਿਕਟ ਕੱਟ ਕੇ ਹੱਥ 'ਚ ਫਟਾਈ ਆਖਣ ਲੱਗਾ ਉਹ ਮੈਨੂੰ ਬਾਬੂ ਇਹ ਵੀ ਨਹੀਂ ਪਤਾ ਗੱਡੀ ਕਿ ਕਿਹੋ ਜਿਹੀ ਹੁੰਦੀ ਹੈ ਉਹਨੇ ਆਖਿਆ ਲੋਹੇ ਦੀ ਲਾਈਨ ਬਣੀ ਹੈ ਤੂੰ ਆਉਣੀ ਹੈ ਗੱਡੀ ਇੱਕ ਦੌੜ ਦੀ ਉਹਦੇ ਉੱਤੇ ਇੱਕ ਮਤਲਬ ਗੱਡੀ ਆਉਣੀ ਆ ਇੰਜਨ ਦਾ ਮੂੰਹ ਕਾਲਾ ਹੋਣਾ ਅਤੇ ਧੂੰਆਂ ਨਿਕਲਦਾ ਆਉਣਾ ਹੀ ਪਲੇਟਫਾਰਮ 'ਤੇ ਖੜ੍ਹਾ ਹੋ ਜਾ ਸ਼ਾਮ ਨੂੰ ਆਉਣੀ ਗੱਡੀ ਉੱਧਰੋਂ ਕਿਤੇ ਮਦਰਾਸੀਆਂ ਦੀ ਜੁਮਟ ਸੀ ਜਿਹੜਾ ਮਦਰਾਸੀ ਆਪਣੇ ਪਾਨ ਅਤੇ ਬੀੜੀਆਂ ਖਰੀਦਣ ਵਾਸਤੇ ਗਿਆ ਸੀ ਦੁਕਾਨ 'ਤੇ ਉਹਨੇ ਬੀੜੀ ਲਾ ਕੇ ਕਰੰਤੀ ਦੇ ਮੂੰਹ 'ਤੇ ਲਾਈ ਦੇ ਪਾਨ ਪਾਇਆ ਮੂੰਹ 'ਚ ਉੱਧਰੋਂ ਸੀਟੀ ਵੱਜ ਗਈ ਰੋਲ ਕਾਲ ਦੀ ਜਵਾਨ ਛਾਲਾਂ ਮਾਰਦਾ ਆਵੇ ਲੈਣ ਦਿਓ ਤੂੰ ਗੰਜਾ ਜਾਲੀ ਅੱਗੇ ਖੜੋਤਾ ਹੈ ਜਵਾਨ ਉਹਨੇ ਦਿਲ 'ਚ ਵਿਚਾਰ ਕੀਤਾ ਲਿਆ ਵੀ ਗੱਡੀ ਆ ਗਈ ਹੈ ਖਿੱਚ ਖਿੱਚ ਕੇ ਸੂਟੇ ਮਾਰੇ ਆ ਮਦਰਾਸੀ ਦਾ ਮੂੰਹ ਕਾਲਾ ਦੇ ਕੇ ਉਹਨੇ ਕਿਹਾ ਗੱਡੀ ਆ ਗਈ ਜਦੋਂ ਮਦਰਾਸੀ ਕੋਲੇ ਦੀ ਲਗਾ ਲੰਘਣ ਮਾਰੀ ਛਾਲ ਜਵਾਨ ਨੇ ਮੋਢੇ 'ਤੇ ਚੜ੍ਹ ਕੇ ਬਹਿ ਗਿਆ ਉਹ ਮਦਰਾਸੀ ਕਹਿੰਦਾ ਬੇਵਾਕੂਫ ਮੇਰੇ ਤੋਂ ਇੱਕ ਚੜ੍ਹ ਕੇ ਕਿਉਂ ਬੈਠਾ ਆਖਣ ਲੱਗਾ ਉਹ ਭਾਈ ਮੈਂ ਤਾਂ ਟਿਕਟ ਲਈ ਹੈ ਆਖਣਾ ਮੇਰੇ ਕੋਲ ਤੂੰ ਉਹਨੇ ਗਾੜੀ ਸਮਝਾ ਆਖਣਾ ਗੱਡੀ ਨਹੀਂ ਤਾਂ ਹੋਰ ਕੀ ਹੈ ਬਾਬੂ ਨੇ 2-4 ਨਿਸ਼ਾਨੀਆਂ ਦੱਸੀਆਂ ਨੇ ਉਹ ਤਾਂ ਪੂਰੀਆਂ ਨੇ ਭਰਾ ਮੈਂ ਨਹੀਂ ਉਤਰਨਾ ਥੱਲੇ ਜਗ੍ਹਾ ਬੜੀ ਥੋੜ੍ਹੀ ਹੈ ਮੈਂ ਨਹੀਂ ਉਤਰਨਾ ਲਾਓ ਜੀ ਆਖ ਲੰਘਾ ਜਾਣਾ ਕਿੱਥੇ ਆਖ ਲੰਘਾ ਮੈਂ ਜ਼ਿਲ੍ਹਾ ਬਾਰ ਨੂੰ ਜਾਣਾ ਲਾਓ ਜੀ ਹੁਣ ਇੱਕ ਫੌਜੀ ਜਵਾਨ ਨੇ ਜ਼ਿਲ੍ਹਾ ਬਾਰ ਦੀ ਗੱਡੀ ਬਿਠਾਇਆ ਜਵਾਨ ਚਲਾ ਗਿਆ ਜਾ ਕੇ ਨਕਾਰੀ ਨੂੰ ਮਾਰੀ ਚੋਟ ਜਨ ਰਾਣੀ ਆ ਗਈ ਚਰੋਖੇ ਦੇ ਵਿੱਚ ਉਹਨੇ ਆਖਿਆ ਲਿਆ ਬਈ ਸੋਹਣੇ ਸੋਹਣੇ ਮੁੰਡੇ ਆਏ ਜਵਾਨ 5 ਕਲਿਆਣਾ ਕਿੱਥੋਂ ਆ ਗਿਆ ਬਾਈ ਲਾਓ ਜੀ ਰਾਣੀ ਆਖ ਵੀ ਕਿਸ ਤਰ੍ਹਾਂ ਆਇਆ ਆਖ ਲੰਘਾ 20 ਗਿਣ ਵਾਸਤੇ ਲਾਓ ਜੀ ਆਖਦੀ ਰੱਬੇ ਗਿਣ ਆਖ ਲੰਘਾ ਇਸ ਤਰ੍ਹਾਂ ਨਹੀਂ ਪਹਿਲੇ 5 ਰੁਪਏ ਦਾ ਸਟਾਮ ਲਿਖ ਕੇ ਦੇ ਤਾਂ ਕਿ ਮੈਂ ਦਾਵਾ ਕਰਕੇ ਵੀ ਤੈਨੂੰ ਲੈ ਜਾਂ ਗੋਲੀਆਂ ਕਹਿਣ ਲੱਗੀਆਂ ਬੰਦਾ ਕੋਈ ਖਤਰਨਾਕ ਹੀ ਮਤ ਕਹਿੰਦਾ ਇਹਨੂੰ ਸਟਾਮ ਲਿਖ ਕੇ ਦੇ ਰਾਣੀ ਨੇ 5 ਰੁਪਿਆ ਸਟਾਮ ਲਿਆ ਉਹਨੇ ਕਿਹਾ ਗੁਆਰ ਬੰਦਾ ਕਿੱਥੇ 20 ਗਿਣ ਕੇ ਸੁਣਾਏਗਾ ਮੈਨੂੰ ਆਪਣੇ 5 ਰੁਪਿਆ ਸਟਾਮ ਲੈ ਕੇ ਆਪਰ ਕਹਿੰਦਾ ਦਸਤਖਤ ਕੀਤੇ ਅਤੇ ਰਾਣੀ ਕਹਿਣ ਲੱਗੀ ਆ ਭਾਈ ਹੁਣ ਗਿਣ ਆਖ ਲੱਗਾ ਤੂੰ ਗਿਣਾ ਤੇ ਮੈਂ ਗਿਣਨਾ ਲਾਓ ਜੀ ਰਾਣੀ ਗਿਣਾਉਂਦੀ ਤੇ ਗੰਜਾ ਚਾਲੀ ਗਿਣ ਕੇ ਦੱਸਾਂ ਓਏ ਰਾਣੀ ਆਖਦੀ ਓਏ ਰਾਣੀ ਆਖਦੀ ਆ ਗੰਜਿਆ ਇੱਕ ਵੇ ਤੇ ਗੰਜਾ ਆਖਦਾ ਓਏ ਗੰਜਾ ਆਖਦਾ ਗੰਜਾ ਆਖਦਾ
एक ओमकार नी रानी बे गंजा आखदा रानी आखदी ओए रानी आखदिया गंजा दोवे ते गंजा आखदा दिन ते ओए रात नी ओए रानी आखदी ओए रानी आखदिया गंजा तिन वे ते गंजा आखदा तिन त्रेई लोक ने ओए रानी आखदी ओए रानी आखदिया गंजा चार वे ते गंजा आखदा चारे लै वे बेद ने ओए रानी आखदी रानी आखदिया गंजा पंज वे ते गंजा आखदा पंजे लै वे पांडो ने ओए रानी आखदी रानी आखदिया गंजा भुल जा ते गंजा आखदा मैं नहीं भुलना। आओ उस वेले रानी आखदी गंजा एक कहंदा एक ना सच्चे परबतकार दा रानी आखदी गंजा दो आखदा दिन ते रात इस्त्री पुरश जिमी समान रानिए केड़े पुछने नी रानी आखदी गंजा तिन आखदा तिन त्रेई लोग आश पूरी मात पूरी पताल पूरी रानिए तू केड़े पुछने न रानी आखदी गंजा चार आखदा चार वेद चार थम करतार रानिए तू केड़े पुछने न रानी आखदी गंजा पंज कहंदा पंज हिंदुआं दे पांडो मुसलमानां दे पंज पीर सिखां दे पंज प्यारे तू केड़े पुछने न रानी आखदी गंजा भुल जा आखदा रानी मैं भुल जा आदि बही रानी आखदी गंजा भुल जा आखदा हुण रानी मैं भुल जा ठाका पै गया ही है इस तरह कम छिआं तू अगे गणा ते अपने घर चल के बड़ी मौज ही है साडे घर आखना केड़ी मौज है तेरे रानी कहंदी है भलिया लोका तेरे घर केड़ी मौज मैं राजमहलें ते अग्गे रहनी आ तेरे घर केड़ी मौज है आख लगा मेरे घर मैं 1200 भेड़ रखी थी मैं चारनी तू मींगना सोतनी काम कोई भी नहीं रानी दाड़ की जमीन दे डिगी कह लगी या मालका इहदे घर जाके मींगना सोतनी मार जाने भुल गया तेनू मैं सीनी कोठी डकना लाओ जी रानी छिया तू अगे गणादी है ते फिर किसा गणादी है रानी आखदिया गंजा छेवे ते गंजा आखदा छटावे नारायण ओए रानी आखदी रानी आखदिया गंजा सतवे ते गंजा आखदा सीता लै वे माता ओए रानी आखदी रानी आखदिया गंजा ए अठवे ते गंजा आखदा अश पूजी वैष्णो ओए रानी आखदी रानी आखदिया गंजा नौवे ते गंजा आखदा नौनी नाथ ते रानी आखदिया गंजा वे दसवे ते गंजा आखदा दस अबर दान ते रानी आखदी रानी आखदिया गंजा वे भुल जा ते गंजा आखदा मैं नहीं भुलना रानी आखदी गंजा छे आधा पांडव होए ने
ਛੇਵਾਂ ਉਹਦੇ ਨਾਲ ਕ੍ਰਿਸ਼ਨ ਭਗਵਾਨ ਸੀ, ਉਹਨੂੰ ਕਹਿੰਦੇ ਛਟਾ ਨਾਰਾਇਣ, ਰਾਣੀ ਆਖਦੀ ਗੰਜਿਆ ਸੱਤ। ਉਹਨੇ ਆਖਿਆ ਸੀਤਾ ਮਾਤਾ ਰਾਵਣ ਦੇ ਕੋਲ ਰਹਿ ਕੇ ਆਈ ਪਰ ਆਪਣਾ ਸੱਤ ਨਹੀਂ ਹਾਰੀ। ਰਾਣੀ ਆਖਦੀ ਗੰਜਿਆ ਅੱਠ, ਕਹਿੰਦਾ ਅਸ਼ਟ ਭੁਜੀ ਦੁਰਗਾ ਵੈਸ਼ਨੋ। ਰਾਣੀ ਆਖਦੀ ਗੰਜਿਆ ਨੌ, ਆਹਦਾ ਨੌ ਨਰਾਤੇ ਅਤੇ ਨੌ ਨਾਥ, ਨੌ ਗ੍ਰਹਿ ਰਾਣੀਏ ਤੂੰ ਕਿਹੜੇ ਪੁੱਛਣੇ ਨੇ। ਰਾਣੀ ਆਖਦੀ ਗੰਜਿਆ ਦਸ, ਆਹਦਾ ਦਸ ਵਰਦਾਨ ਵੀ ਹੋਏ ਨੇ, ਦਸਵਾਂ ਗੁਰੂ ਗੋਬਿੰਦ ਸਿੰਘ ਅਵਤਾਰ ਹੋਏ ਨੇ, ਰਾਣੀਏ ਤੂੰ ਕਿਹੜੇ ਪੁੱਛਣੇ ਨੇ। ਰਾਣੀ ਆਖਦੀ ਗੰਜਿਆ ਭੁੱਲ ਜਾ, ਆਹਦਾ ਰਾਣੀ ਮੈਂ ਭੁੱਲ ਜਾਂ, ਅੱਧਾ ਵਿਆਹ ਹੋ ਗਿਆ ਜੀ, ਇਸ ਤਰ੍ਹਾਂ ਕੰਮ ਕਰ ਯਾਰਾਂ ਤੂੰ ਅੱਗੇ ਗਣਾ ਦੇ ਆਪਣੇ ਘਰ ਕਰ ਚੱਲੀਏ, ਮੇਰੇ ਘਰ ਮੌਜ ਬੜੀਏ। ਰਾਣੀ ਨੇ ਬਾਬੇ ਵਾਲੇ ਪਾਸੇ ਕੀਤਾ ਮੂੰਹ, ਆਖਣੀ ਆ ਮਾਤਾ ਕਾਲਕਾ ਤੇਰੇ ਮੈਂ ਛੇ ਛਿੱਲੀਆਂ ਚਾੜੂੰ ਜੇ ਜਿੰਦ ਇਹ ਗੰਜਾ ਜਾਲੀ ਭੁੱਲਾ। ਗੰਜੇ ਜਾਲੀ ਨੇ ਆਪਣੇ ਮਾਤਾ ਵਾਲੇ ਪਾਸੇ ਮੂੰਹ ਕਰਕੇ ਮਾਤਾ ਦੇ ਅੱਗੇ ਫਰਿਆਦ ਕੀਤੀ, ਜਾ ਮਾਤਾ ਰਾਣੀਏ ਤੇਰੇ ਮੈਂ ਛਿੱਲੀਆਂ ਦੇ ਮੇਰੇ ਕੋਲ ਹੈ ਨਹੀਂ, ਮੈਂ ਤੇਰੇ ਦਰਜਨ ਭੇਡਾਂ ਚੜ੍ਹਾਵਾਂਗਾ ਜੇ ਮੈਂ 20 ਗਿਣ ਗਿਆ ਤੇ। ਲਓ ਜੀ ਰਾਣੀ ਨੂੰ ਕਹਿੰਦਾ ਰਾਣੀਏ ਯਾਰਾਂ ਤੂੰ ਅੱਗੇ ਗਣਾ ਦੇ ਆਪਣੇ ਘਰ ਚੱਲੀਏ। ਲਓ ਜੀ ਗੰਜਾ ਜਾਲੀ ਫਿਰ ਗਿਣਦਾ, ਫਿਰ ਕਿਸੇ ਕਹਿੰਦਾ ਓਏ ਰਾਣੀ ਕਹਿੰਦੀ ਸੋਹਣੇ ਗੰਜਿਆ ਮੈਨੂੰ ਯਾਰਾਂ ਤੂੰ ਗਿਣ ਕੇ ਸੁਣਾ ਦੇ ਪਈ ਅੱਗੂ ਗੰਜਾ। ਓਏ ਅੱਗੂ ਗੰਜਾ ਜਾਲੀ ਬੋਲਦਾ ਯਾਰਾਂ ਵੇਖ ਲੈ ਸ਼ਿਵਾਂ ਦੀਆਂ ਲੁਦਰੀਆਂ ਬੇ ਅੱਗੂ ਗੰਜਾ ਜਾਲੀ ਬੋਲਦਾ ਹੋ। ਓਏ ਰਾਣੀ ਕਹਿੰਦੀ ਸੁਣ ਦੇ ਗੰਜਿਆ ਮੈਨੂੰ ਬਾਰਾਂ ਸੁਣਾ ਦੇ ਪਈ ਅੱਗੂ ਗੰਜਾ। ਓਏ ਅੱਗੂ ਗੰਜਾ ਜਾਲੀ ਬੋਲਦਾ ਬਾਰਾਂ ਮਹੀਨੇ ਤੇ ਬਾਰਾਂ ਨੀਰਾਸਾਂ ਬੇ ਅੱਗੂ ਗੰਜਾ ਜਾਲੀ ਬੋਲਦਾ ਹੋ। ਓਏ ਰਾਣੀ ਕਹਿੰਦੀ ਸੁਣ ਵੇ ਗੰਜਿਆ ਮੈਨੂੰ ਤੇਰਾ ਸੁਣਾ ਦੇ ਪਈ ਅੱਗੂ ਗੰਜਾ। ਓਏ ਅੱਗੂ ਗੰਜਾ ਜਾਲੀ ਬੋਲਦਾ ਤੇਰਾ ਵੇਖ ਲੈ ਰਾਣੀਏ ਰਤਨ ਬੇ ਅੱਗੂ ਗੰਜਾ ਜਾਲੀ ਬੋਲਦਾ ਓ। ਓਏ ਰਾਣੀ ਕਹਿੰਦੀ ਸੁਣ ਵੇ ਗੰਜਿਆ ਮੈਨੂੰ 14 ਸੁਣਾ ਦੇ ਪਈ ਅੱਗੂ ਗੰਜਾ। ਓਏ ਅੱਗੂ ਗੰਜਾ ਜਾਲੀ ਬੋਲਦਾ 14 ਵੇਖ ਲੈ ਰਾਣੀਏ ਪਵਨ ਬੇ ਅੱਗੂ ਗੰਜਾ ਜਾਲੀ ਬੋਲਦਾ ਓ। ਓਏ ਰਾਣੀ ਕਹਿੰਦੀ ਸੁਣ ਵੇ ਗੰਜਿਆ ਮੈਨੂੰ 15 ਸੁਣਾ ਦੇ ਪਈ ਅੱਗੂ ਗੰਜਾ। ਓਏ ਅੱਗੂ ਗੰਜਾ ਜਾਲੀ ਬੋਲਦਾ 15 ਮਹੀਨੇ ਓਏ 15 ਤਿੱਥੋਂ ਤੇ 15 ਸੁਰਾਦ ਵੇ ਅੱਗੂ ਗੰਜਾ ਜਾਲੀ ਬੋਲਦਾ ਓ। ਓਏ ਰਾਣੀ ਕਹਿੰਦੀ ਸੁਣ ਵੇ ਗੰਜਿਆ ਇੱਕ ਵਾਰੀ ਭੁੱਲ ਜਾਮੀ ਵੇ ਅੱਗੂ ਗੰਜਾ। ਓਏ ਅੱਗੂ ਗੰਜਾ ਜਾਲੀ ਬੋਲਦਾ ਮੈਂ ਨੀ ਭੁੱਲਣਾ ਕਦੇ ਵੀ ਇੱਕ ਵਾਰੀ ਵੇ ਅੱਗੂ ਗੰਜਾ ਜਾਲੀ ਬੋਲਦਾ ਓ। ਰਾਣੀ ਕਹਿੰਦੀ ਗੰਜਿਆ 11, ਕਹਿੰਦਾ ਸ਼ਿਵਾਂ ਦੀਆਂ ਲੁਦਰੀਆਂ। ਰਾਣੀ ਕਹਿੰਦੀ ਗੰਜਿਆ 12, ਕਹਿੰਦਾ 12 ਮਹੀਨੇ ਅਤੇ 12 ਰਾਸਾਂ। ਰਾਣੀ ਕਹਿੰਦੀ ਗੰਜਿਆ 13, ਕਹਿੰਦਾ 13 ਰਤਨ ਜਿਸ ਵੇਲੇ 33 ਕਰੋੜ ਦੇਵਤੇ ਨੇ ਸਮੁੰਦਰ ਮੰਥਨ ਕਰਕੇ 13 ਰਤਨ ਕੱਢੇ ਸੀ ਉਹ ਕਿਹੜੇ ਪੁੱਛਣੇ। ਰਾਣੀ ਕਹਿੰਦੀ ਗੰਜਿਆ 14, ਕਹਿੰਦਾ 14 ਮੀ ਬੇਈਕੁੰਠ ਦੇ ਭਵਨ। ਰਾਣੀ ਕਹਿੰਦੀ ਗੰਜਿਆ 15, ਕਹਿੰਦਾ 15 ਤਿੱਥੋਂ 15 ਸਰਾਧ ਲੋਕ ਜੱਗ ਵੀ ਕਹਿੰਦੇ ਤੂੰ ਕਿਹੜੇ ਪੁੱਛਣੇ। ਰਾਣੀ ਕਹਿੰਦੀ ਮਰ ਜਾਣਿਆ ਭੁੱਲ ਜਾ। ਉਹਨੇ ਗੋਲੀਆਂ ਨੂੰ ਕਿਹਾ, ਕਹਿਣ ਲੱਗੀ ਇਹ ਬੰਦਾ ਨਹੀਂ ਮੇਰੀ ਗਲਾਸੀ ਛੱਡਦਾ, ਆਹ ਗੱਲ ਦੱਸੋ ਹੁਣ ਮੈਂ ਕੀ ਕਰਾਂ। ਆਖ ਲਈ ਸਟਾਮ ਲਿਖ ਕੇ ਤੂੰ ਦਿੱਤਾ, ਹੁਣ ਇਸ ਤਰ੍ਹਾਂ ਕੰਮ ਕਰ
रिश्वत का जमाना, रिश्वत मन शायद हो सकता ही खलासी छड़ दे। राणी कहती भलिया लोगों रुपया 50,000 दिने, आखना 50,000 की गल छड़ परे। 1200 भेडे मेरे को, अमरीकन भेडा 12,000 की एक भेड है। ऐ सुनहरी मौका मैं नहीं छड़ना, अज मैं तैनू ब्याह के लै जाना। राणी कहती गंजिया जे तू भुल गया मैं तू सीनी कोठी डकना। आखन लगा भलिए लोग जे तू मैं सीनी कोठा लगना डकना तो तैनू पाप लगना, मैं 20 गिन छड़नी नहीं। लाओ जी राणी कहती फिर गणा, फिर लाओ जी फिर गंजा जाली 16 तू अगे गणा। राणी नाले रोंदी ते नाले गणांदी है, फिर किस तरह गणांदी है। राणी कहती, राणी कहती सोने गंजे आवे मैनू, ओए मैनू ओए मैनू ओए 16 तू गिन के सुना दे। अगू गंजा जाली बोलदा वे 16 कलाई कृष्ण भगवान। हे राणी कहती, राणी कहती सोने गंजे आवे मैनू 17 तू गिन के सुना दे। अगू गंजा जाली बोलदा वे 17 राणिए वेख लै नी सदियां। अगू गंजा जाली बोलदा वे 17 राणिए वेख लै सदियां। ए राणी कहती, राणी कहती सोने गंजे आवे मैनू 18 तू गिन के सुना दे। अगू गंजा जाली बोलदा वे 18 वेख लै राणिए प्राण। ओ हो हो 18 वेख लै राणिए प्राण। ऐ राणी कहती, राणी कहती सोने गंजे आवे मैनू 19 तू गिन के सुना दे। अगू गंजा जाली बोलदा वे 19 राणिए वेख लै तू। ओ हो हो 19 वेख लै राणिए तू। ए राणी कहती, राणी कहती सोने गंजे आवे मैनू 20 तू गिन के सुना दे। अगू गंजा जाली बोलदा वे भीमा मैं हाँ तेरा सरदार। ओ हो हो डोली बैन ते ओ जा त्यार। राणी कहती गंजिया 16 कहंदा 14 कलां राम दे 16 कृष्ण भगवान। राणी कहंदी गंजा 17 कहंदा 17 सदियां। राणी कहंदी गंजा 18 कहंदा 4 वेद 6 शास्त्र 18 प्राण। राणी इस तों अगे कोई नहीं पढ़िया। राणी कहंदी गंजा 19 आदा 19 तू जिन्ने मैनू वक्त पाए दा इत्थे। राणी कहंदी गंजा 20 कहंदा भीमा मैं तेरा सरदार तू डोली बहन ते हो जा तैयार। जेल दियां चाबियां दे मैं जंज कढ़ां अपनी बार। लाओ जी लै के जेल दियां चाबियां जा कि अपनी जेल का ताला खोलिया। 500 लड़का निकलिया उन्हें इस तरह चुक लिया गंजे जाली जिस तरह बड़ी माली का पहलवान कितने कुश्ती लड़के आउंदा। लै गए जवान नूं कितने अपने पानी दे लागे, अपने लै के साबणी टिक्की सोहना मल मल के नुहा लिया जवान नूं। आपने इस तरह चमकाया जिस तरह 500 वाट का बल्ब हुंदा है। आ के राणी दे पेश कीता अगे, राणी नूं फुटना लगे करे ते कुड़ियां सुहाग गा करन। राणी नूं सुहाग गा कर दियां कुड़ियां ते गंजा जाली मुड़े भांगड़ा मार पेड़ मार दे। ते गंजा जाली कहंदा मुड़े ठीक है ब्याह ते मेरा चंगी टाओ नाल कर रहे हो, पर इको गल माड़ी है। आखन लगे मुंडे की गल बाबा? आखन लगा ना इत्थे मेरी चाची ना मासी ना ताई ना मामी ना भूआ ना भैन ना कोई भरा। आखन लगे शहर की गल किराए पर सब कुछ मिल जाता है। लाओ जी 2-4 मुंडे निकले जा के देखिया 5-7 बुढ़िया मूँह ज दंद एक नहीं बिल्कुल प्लेटफार्म हो गया ते आपने कितने धुप्प सेक रही सियाल दे दिन। मुंडे कह लगे मां नाले खाना लंच ते नाले 500 रुपया देंगे तुहानू ते छड़े सुहाग गाने। बुढ़िया 5-7 तैयार हो गया आ गई अगे कुड़ियाँ
सुहागां दी फिर राणी दे जाऊं गंजे जाली अपने खारे दे बिठाया जाऊं बुटना लगे लाण ते कुड़ियां आखणगे इहदा बेचारे दा कोई नहीं इत्थे चलो इहदा सुहाग गाने आ। कुड़ियां आ के उहनां दे मूँह च दंद सी उह अपने प्यार नाल वाला सोहणा सुहाग गाया उहने किसे ने गाया आए फुल्लां परी चंगेर विच फुल तोरी दा फुल्लां परी चंगेर विच फुल तोरी दा ए निके महाराजा नाल बावल लोड़ी दा निके महाराजा नाल बावल लोड़ी दा। कुड़ियां ने सोहना सुहार के गाया उधरों बुढ़िया ने गुस्सा चढ़ गया कहन लगियां गल साडे नाल होई दी सुहाग कुड़ियां लै पीन गाण लाओ जी उही सुहाग कुड़ियां लगियां गाण बुढ़िया पै गई टुट के कुड़िया कुड़ियों तुम बड़े सुहाग आते सन कुछ नहीं आता कुड़िया पिछे हो गई उ सुहाग बुढ़िया गाँव उसके मूँह च दंद नहीं कोई उस तरह किसी ने किस तरह गाया आए फुल्लां परी चंगेर बिच फुल थोरी दा फुल्लां परी चंगेर बिच फुल थोरी दा ऐ निके महाराजा नाल बालन बोड़ी दा निके महाराजा नाल बालन बोड़ी दा। उन्हां कोलों नहीं खोया ना खोलिया फुल तोरी दा कहन लगियां फुल थोरी दा ना खोया बाबल लोड़ी दा सीधा ही पार लगियां बालन बोड़ी दा। तो लाओ जी हुण उह मुंडे जिहड़े भांगड़ा पे मारदे इक मुंडे दा नां सी मक्खण आखना भाई मैं छड़वाला बनना आखना ठीक है तू ही बन जा भाई पर मेरा घर का मैं कलापा बनता मेरा काम करना ही आखना कि काम करना आखना अगे जाना पैने थोड़ी सफाई करनी है घर की आखना मैं कर देंगा पापा लाओ जी 500 का नोट कढ़िया एक कुकड़ लै आखना वह की करना आखना डोरी पर सुट्टना आखना ठीक है वह भी लै जाऊंगा आखना मेरे घर से जाके सफाई करके पजाकी इन्नर देनी तेरा यो काम है। तो लाओ जी जवान ने 500 रुपये का लिया एक कुकड़ तो लैके गया घर गंजे जाली दे अगे देखे तो बेहड़े भी मींगना तो अंदर भी मींगना जवान लैके झाड़ू लगा मींगना सोतन कुकड़ डकया टोकरी थले उधरू मींगना सोत पे तो बिल्ली पी तो कुकड़ लै गई। लाओ जी गंजा जाली इन्ने चिर भी डोला लैके तो दूरों बाजा मारदा ओ भरा मखणा ओ तौल कर है तेल लैके आ तेल आखना पापा तेल लिया नहीं आखना मिट्टी का गै लाया राणी नूं कम नहीं पै गई मार जाना पता नहीं सुट के मैंने फूकदा लाओ जी इन्ने चिर बच्च आखन लगे उन्हें जो डोला कम का देखे आखन लगा यार तौला कर कुकड़ लै आखना वह लै गई बिल्ली वह मर जाने इस तरह कम जा पिट्ठू ही कढ़ के लिया एक कुल्लियों जाके अपने बूआ खोलिया अगे देखिया सिंगा वाला पिट्ठू आ गया टकरा मारन आखना पापा ये मारदा पिया उन्हें आ गया वह मर जाने मारन वास्ते जाना और कह लिया आना लाओ जी राणी नूं होर कम नहीं पई पजाकी नरदेड़ी बंदे भले मारस होंदे जेड़े वह शैल मत देंदे हुण वह मक्खण कहन लगा पापा जनानियां बड़ियां खराब होंदियां जे सिर ते चढ़ जान कदी उतरदियां नहीं इस तरह कम कही रोब रखी जे रोब ना तू रखिया तो इन्हें सिर ते चढ़ जाने आखना यार मैं कदी रोब नहीं पाया पाना किस तरह आखना जेड़ा काम दसना चंगे रोब ना आखना उठ फलाना काम कर नहीं दे बस ऐनी गल करनी लै पे ठीक है। रात गुजरी सवेर का टाइम होया सियाल का मौसम सी सवेरे उठ के कहन लगा भाई लुके उठ फटाफट पानी गर्म कर मैं नहाना और राणी ने उन्हें दिल च विचार किया जी मैं देर लाई तो केह पता मैंने सुटने तो कोई दो चार लफड़ वो फटाफट उठी उठ के अपने पानी गर्म किया जवान ने शरान किया प्रेस पा लिया जोड़ा काम दसना कहन लगा भाई लुके उठ फलाना काम कर नहीं दे वो इस तरह बेचारी सुकदी सुकदी सुकन लै पी सुकदी सुकदी सुकन लग गई एक दिन गुआंढन टकरी आखन लगी भैन जिस दिन तू आई सी उस दिन तो बड़ी हट्टी कट्टी सी हूँ तेनों की हो गया आखन लगा आखन लगी भले लोका भलिए लोके गल ही है मेरे घर आला जोड़ा बड़ा खराब बंदा जरा गल नहीं टुट के पै जाता आता उठ फलाना काम कर नहीं दे भैन जे मैं नहीं उठा तो केह पता मैंने किसी डंडे ही नहीं सुट दे आखन लगी वाह इन्नी सारी गल वास्ते हूं ना तू जल्ले कहेगा आख नहीं करती केह करता भला दूसरा दिन होया सवेर का टाइम होया आखन लगा हो वाले कोई उठ पानी गर्म कर आखने नहीं करती केह करना तू वो तू ही आख्या उठ पानी गर्म कर नहीं करती केह करना आखन लगा अच्छा फिर मैं अज ठंडे नाल ही नहा लेना आ नहाता जवान नूं गुस्सा चढ़ गया डांग ली भेडा ली बेड़े दे नीचे मझाटे ठनोरी आखन लगा भाई लोके जे भेडा है मैं लक्क बे छोड़ना उन्होंने मैं कहीं साबत नहीं छोड़िया तो याद रख मैं तू एक कम दसन लगा जे मेरे आंदे तक नहीं ना तू किया तो याद रख लक्क तेरा भी है नहीं अज आखन लगी कम की करना आखन लगा बेबे दे सिरे जूआ पे दियां ये मेरे आंदे तक एक लीक नहीं रहनी चाहिए आपे टुट गया जवान भेडा ला के जंगल च चारण वास्ते जो बुढ़ी का सिर खोलिया राणी ने देखा लीखे कने चिट्टा होता उन्हें आखिया यार मालका ये 6 महीने भी नहीं मुकनी आ मेरी जान नहीं अज
ਰਾਣੀ ਕਾਲੀ ਪੇਦੀ ਕਦੀ ਅੰਦਰ ਅਤੇ ਕਦੀ ਵਿਹੜੇ ਉਧਰੋਂ ਗੁਆਂਢਣ ਦਿਖਦੀ ਪਈ ਭੈਣ ਬੜੀ ਕਾਲੀ ਪੇਦੀ ਕੀ ਗੱਲ ਏ ਆਖ ਲਈ ਭੈਣੇ ਤਾਂ ਕੋਈ ਨਾਈ ਨਹੀਂ ਰਹਿੰਦਾ ਆਖ ਲਈ ਨਾਏ ਬਹੁਤ ਹੈ ਉਹਨੇ ਜਾ ਕੇ ਇੱਕ ਨਾਈ ਦੀ ਪਤਾ ਕੀਤਾ ਉਹ ਗੰਜੇ ਜਾਲੀ ਦੇ ਘਰ ਵਾਲੀ ਤੈਨੂੰ ਬੁਲਾਉਂਦੀ ਪਈ ਹੈ ਉਹਨੇ ਪੈਂਟ ਕਮੀਜ਼ ਲਾਈ ਉਹਨਾਂ ਕਹਿੰਦਾ ਕਿ ਮੈਂ ਕਿਤੇ ਮਿੱਠੀ ਗੰਢ ਲੈ ਕੇ ਜਾਣਾ ਹੋਣਾ ਐਨੇ ਚਿਰ ਉਹ ਆ ਜਵਾਨ ਆ ਗਿਆ ਕੰਘਾ ਸ਼ੰਘਾ ਬਾਹ ਕੇ ਹਾਂਜੀ ਕੀ ਕੰਮ ਹੈ ਆਖਣਗੀ ਸਿਰ ਮੁੰਨ ਦੇ ਕਿੰਨੇ ਪੈਸੇ ਲੈਂਦੇ ਹੋ ਆਖਣ ਲੱਗਾ 50 ਰੁਪਏ ਆਖਣ ਲੱਗੀ ਭਲਿਆ ਲੋਕਾਂ 100 ਲੈ ਹਾਂ ਅਤੇ ਬੁੱਢੀ ਘਰ ਪੱਧਰੀ ਉਹਨੇ ਬੁੱਢੀ ਕਹਿੰਦਾ ਮਾਂਜ ਕੇ ਪਰੇ ਟਕਾਈ ਵਿਹੜੇ ਦੇ ਮਝਾਟੇ ਡਾਹੀ ਖੱਟ ਜਦੋਂ ਬੁੱਢੀ ਉੱਥੇ ਬਿਠਾਈ ਮੰਜੇ 'ਤੇ ਬੁੱਢੀ ਇਸ ਤਰ੍ਹਾਂ ਲੱਭਦੀ ਹੈ ਜਿਸ ਤਰ੍ਹਾਂ ਬਾਂਦਰੀ ਦਾ ਬੱਚਾ ਹੁੰਦਾ ਉਧਰੋਂ ਆਪਣੇ ਆਂਢਣਾ ਗੁਆਂਢ ਨੂੰ ਪਤਾ ਲੱਗਾ ਸਾਰੀਆਂ ਆ ਕੇ ਤਾੜੀ ਮਾਰ ਕੇ ਨੱਚਦੀਆਂ ਨਾਲੇ ਗਾਉਂਦੀਆਂ ਅਤੇ ਕੀ ਗਾਉਂਦੀਆਂ ਤੀਲ ਮਤੀਲੜੀ ਓ ਭੈਣੋ ਬੇ ਸੱਸੂ ਗੁੱਤੜੀ ਮਨਾਈ ਤੀਲ ਮਤੀਲੜੀ ਓ ਭੈਣੋ ਬੇ ਸੱਸੂ ਗੁੱਤੜੀ ਮਨਾਈ ਨਾਲੇ ਨੱਚੋ ਨੀ ਭੈਣੋ ਬੇ ਸੱਸੂ ਗੁੱਤੜੀ ਮਨਾਈ ਨਾਲੇ ਤਾੜੀ ਮਾਰੋ ਨੀ ਭੈਣੋ ਬੇ ਸੱਸੂ ਗੁੱਤੜੀ ਮਨਾਈ ਆਨੇ ਜਿਹਨੂੰ ਗੰਦਾ ਜਾਲੀ ਵੀ ਆ ਗਿਆ ਉਧਰ ਭੇਡਾਂ ਲੈ ਕੇ ਜਦੋਂ ਵਿਹੜੇ ਦੇਖਿਆ ਉਹਨੇ ਦੇ ਮਾਂ ਬੁੱਢੀ ਵਾਲਾ ਕੰਮ ਕੱਢ ਦਿੱਤਾ ਉਹਨੇ ਜਵਾਨ ਨੇ ਉਹਨੇ ਮਾਰੀਆਂ ਛਾਲਾਂ ਅਤੇ ਸਹੁਰੇ ਟੁੱਟ ਗਿਆ ਉਹਨੇ ਆਖਿਆ ਮਾਂ ਬੁੱਢੀ ਵਾਲਾ ਤਾਂ ਕੰਮ ਕੱਢ ਬੈਠੀਏ ਸਹੁਰੇ ਚਲਾ ਗਿਆ ਜਾ ਕੇ ਦਰਵਾਜ਼ੇ ਦੇ ਨਾਲ ਐਡ ਲਾਈ ਅਤੇ ਵੱਡੀ ਰੂਮ ਪਾਈ ਉਹਨੇ ਆਖਿਆ ਸਾਡੀ ਕੁੜੀ ਖੜ ਮਰ ਗਈ ਆਖ ਲਿਆ ਉਹ ਭਾਈ ਕੁੜੀ ਜਿੰਦੀ ਕਿ ਮਰ ਗਈ ਆਖ ਲਾ ਬਾਈ ਦੀ ਨਹੀਂ ਐਂ ਕੀ ਗੱਲ ਆਖ ਲਾ ਕਿ ਦੇਵਤਾ ਵਿਗੜ ਗਿਆ ਸਾਡੇ ਉਹ ਮਨਾਉਂਦਾ ਕਿਸ ਤਰ੍ਹਾਂ ਤੁਹਾਡੇ ਸਿਰ ਦੇ ਬਾਲ ਮੁੱਛਾਂ ਦੇ ਬਾਲ ਅੱਖੀਆਂ ਦੇ ਪਰਮਾਟੇ ਇਹ ਇਕੱਠੇ ਕਰਕੇ ਮੈਨੂੰ ਦਿਓ ਅਤੇ ਤੁਸੀਂ ਵੀ ਜਾ ਕੇ ਨੱਕ ਮੂੰਹ ਰਗੜੋ ਤਾਂ ਸਾਡਾ ਕਹਿੰਦਾ ਉਹ ਦੇਵਤਾ ਮਨਾਉਂਦਾ ਲਾਓ ਜੀ ਉਹਨੇ ਰਾਣੀ ਨੇ ਇੱਕ ਨਾਈ ਸੱਦਿਆ ਉਹਨੇ ਸਾਰੇ ਸ਼ਹਿਰ ਦੇ ਬੰਦੇ ਇਕੱਠੇ ਕਰਕੇ ਨਾਈ ਪੂਰਾ ਪਰਿਵਾਰ ਪੱਧਰਾ ਕਢਾਤਾ ਗੰਢ ਵਧੀਏ ਜਵਾਨ ਨੇ ਤਾਂ ਸਿਰ 'ਤੇ ਰੱਖੀ ਆਖਣ ਲੱਗਾ ਇੰਨਾ ਕੰਮ ਕਰੋ ਮੈਂ ਚੱਲਿਆ ਜੀ ਅੱਗੇ ਅੱਗੇ ਤੁਸੀਂ ਵੀ ਪਿੱਛੇ ਪਿੱਛੇ ਆਓ ਤੁਸੀਂ ਵੀ ਚੱਲ ਕੇ ਨੱਕ ਮੂੰਹ ਰਗੜੋ ਲਾਓ ਜੀ ਹੁਣ ਗੰਜਾ ਜਾਲੀ ਭੇਡਾਂ ਕਹਿੰਦਾ ਚਰਵਾਲ ਛਾਲਾਂ ਮਾਰਦਾ ਆਉਂਦਾ ਅਤੇ ਵਿਚਾਰੇ ਪਿੱਛੇ ਆਉਂਦੇ ਨੇ ਇਸ ਤਰ੍ਹਾਂ ਜਿਹੀਆਂ ਕੱਦੂ ਆਉਂਦੇ ਰਿੜਕਦੇ ਜਦੋਂ ਵਿਹੜੇ ਦੇ ਵਿੱਚ ਪੁੱਜੇ ਤਾਂ ਅੱਗੇ ਮਰੇ ਉਹ ਹੀ ਗਾਣਾ ਚੱਲ ਰਿਹਾ ਤੀਲ ਮਤੀਲੜੀ ਉਹ ਭੈਣ ਉਹਦੇ ਸੱਸੂ ਗੁੱਤੜੀ ਮਨਾਈ ਆਨੇ ਜਿਵੇਂ ਗੰਜੇ ਚੱਲਣੇ ਵੀ ਗੰਢ ਰੱਖ ਕੇ ਅਤੇ ਉਹਨੇ ਵੀ ਮਾਰੀ ਤਾੜੀ ਆਖ ਲਗਾ ਵਿਹੜਾ ਵੇਖ ਲੈ ਲਾੜੀ ਅਤੇ ਜਾਨੀ ਟੋਨਿਆਂ ਦੀ ਆਈ ਇਹ ਸੀ ਤੁਹਾਡੇ ਮਹਾਰਾਜ ਦੀ